प्यारे बहन भाइयों, अस्सलाम वालेकुम। मैं उम्मीद करता हूँ कि आप सभी बहन भाई अल्लाह ताला के फ़ज़ल और करम के साथ ठीक ठाक होंगे। और हमारी दुआ है कि अल्लाह ताला हमारे सभी बहन भाई को खुशी रखे, आबाद रखे और आप सदा हंसते मुस्कुराते रहें। इस दुआ के साथ हमने आज की वीडियो करते हैं शुरू। और वीडियो शुरू करने से पहले जो दोस्त हमारे चैनल पर नए हैं, जिन्होंने अभी तक हमारा यूट्यूब चैनल अब्बास भी सब्सक्राइब नहीं किया, तो कौन सब्सक्राइब कर लें। अगर हमारे चैनल को सब्सक्राइब किया, साथ में घंटे के बटन को ज़रूर प्रेस करें, ताकि हम जो भी नई वीडियो बनाएंगे उसका नोटिफिकेशन आपको बर मिलता रहेगा। क्योंकि सर ये आइडिया भी सारे बहन भी अच्छी लगी है, इसमें लाइक और शेयर करो। तो अपनी आइडिया वीडियो करते हैं शुरू। तो आज सारी वीडियो असी कुछ इस तरह के तकरीबन हूँ तो कोई 20 मिनट पहला आप ही मेरा वीडियो अपलोड हुई है, तो मैं वो देख के हटे हाँ। तो देख के मैं बेहद अफसोस होया है कि भाजी मेरा मेरे बारे ऐसी सोच रखती है, मेरे बारे और भाई जवेद बारे उन्होंने कि कुछ अपनी वीडियो नहीं किया है। तो वजह मेहरा तो मैं बिल्कुल उम्मीद नहीं सी। तो वजह मेहरा तो नाल भाई अली ने भी कोई कसर नहीं छोड़ी हैगी, उन्होंने भी इस दिन गल्ला नहीं करनिया चाहिए है सी। तो सो हट के महवेश उसने तो झूठ बोलने की हद करती, उस कली ने कि नाल भाई अली और वजह मेहरा भी रले हुए हैं। तो मैनू अपनी भैन तो उम्मीद बिल्कुल नहीं सी हमारा कि तू इस तरह साढ़े खिलाफ भी मेरे और भाई जवेद के खिलाफ गल करेंगी। जो उसने गल सुन के मैंने बेहद दुख लगा है, इस तरह की गलत नहीं करी दी है, क्योंकि भाई अली अपने वालों खुद दसन कि जब जी हमारा इन्होंने शादी तो पहले गल कि नहीं कि महवेश ने सस जी उन्होंने दोनों को 4-5 मझा सी। तो शादी तो जो गल चली सी भाई अली ने मैंने खुद कहा कि भाजी मेहरा ने भी कि महवेश ने सारे माल के पट्ठे खुद वढ़ती है, कुदरत भी महवेश पाँदी भी महवेश है, तो घर के भी सारे काम कर दी है। तो मैं कहा चलो ठीक है जी, रिश्ता पूछ लो अगर तेरे दिन तो क्योंकि वो नसीबा की गल होती है, जो उत्थे सहयोग से जब भाजी मेहरा ने कहा कि जितने सहयोग से उत्थे होना सी। तो यह मैं पहला अपनी राय दी, मैं हूँ भी मेहरा मेरे गल नहीं करता, मैं सिर्फ उदों की गल करता पाया जो सारे रिश्ते की गल हुई सी। तो हूँ वजह मेहरा उन्होंने और भाई अली के बयान बिल्कुल ही चेंज हो गए हैं। सुबहान अल्लाह उन्होंने सोचते पहला मैंने कुछ कह दिता तो हूँ कुछ कह दिता। तो उदों भाई अली और वजह मेहरा ने मैनू दोनों ने कहा कि मैं वे सारे काम करेगी, तो उस मैं कहा चलो ठीक है क्योंकि मेरी पहली सोच थी। तो उस तो बाद गल आ गई हूँ दी, जदों जिला पाक ने साड़ी खुशी सानू दी है, तो उस तो बाद महवेश मैं कभी कोई काम नहीं किया। तो अम्मी अबू ने भी जुदा होने की वजह यही सी कि महवेश कोई काम ना करना पवे, बिल्कुल वेली रहे। तो इसलिए मैं जो अम्मी अबू तो भी जुदा होया, नहीं तो अम्मी अबू तो मैं जुदा क्यों होना सी, कोई अपने माँ बाप तो भी जुदा होना चाहता है। मैं बिल्कुल नहीं चाहता सी कि मैं अपनी अम्मी अबू तो जुदा होव। तो इस वजह तो मैं अपनी अम्मी अबू तो जुदा होना पाया, सिर्फ इसकी वजह भी महवेश सी उन्होंने जुदा होने की वजह तो, क्योंकि अगर इनको काम करना पवे बाहर तो कुछ नहीं कहती सी, आके कमरे से मेरे को पैर दी कि मैंने काम करना पैदा, मैं नहीं करना है। तो पहला तो फिर कुछ नहीं, मैं दरगुजर करी गया ये वजह से। कोई अमित जी हमने बतेरा काम कर रहे, वीडियो देखते दे सारे बहन भाई अमित जी उन्होंने ब्लॉग से भी, तो साढ़े ब्लॉग ब्लॉग से भाई इतिहास के भाई जी से साड़ी बुढ़ी माँ सारे काम कर करती है। तो उस बाल अमित जी ने टोकते सारा काम तो अमित जी कर रहे, मैं बस अपनी वीडियो बनाती सी तो या अपने टुक टुक बनाती सी। एक घर का छोटा मोटा काम तो करना पैंता ही है, ये होर तो किसी ने नहीं करना, जो आप ही पकाना तो आप ही खाना। तो जी गल आई हूँ दी, तो हूँ की गल इस तरह से कि देखने बे नब्बे महवेश के लोग भी देखते मेरे भी देखते, अगर महवेश कोई खुद भी काम करती से महवेश मैं नहीं कर दिता से। आज तो कुछ दिन पहला की गल आ कि महवेश ने थोड़ा सा रूम की सैटिंग चेंज की किसी सैटिंग अगर मैं बर्बाद की सी, मैं वैसे मैं मना कर गया कोई काम नहीं करना, अगर थोड़ू नहीं भी सुकून है तो लाजमी कोई पंगा लेना, मैं दसो मैं चीज़ा चेंज कर दाँगा, बेशक मेरी तबीयत नहीं भी ठीक आ गई, तो तुम ना करो ताकि अल्लाह पाक साड़ी खुशी तोड़ दी करे। तो मैं अपने बच्चे ना बहुत प्यार आ, चाहे मेरे बाजिया के बच्चे चाहे मेरे भाई के बच्चे है, तो अपने तो बच्चे फिर अपने होंगे वह भी अपने, तो फिर ये अपना तो अपने ही होंगे ना बच्चे, वह भी मैं उन्होंने भी बहुत प्यार करना, इसलिए महवेश मैं कोई काम नहीं कर दिता। जिस तरह कि महवेश ने हमने कहा कि मैं सारे काम नाल करवाई सी, अगर महवेश काम कर जाती वीडियो की खातर अपने पट्ठिया बनाने वास्ते थोड़े बहुत चार्टर या पट्ठे वढ़ के, तो वीडियो खत्म हो जाए महवेश घर। अगर हूँ भी अभी जुड़े हुए सी महवेश नाल जाती सी
ਅਤੇ ਆਪਣੀ ਵੀਡੀਓ ਦੀ ਖਾਤਰ ਜਾਂਦੀ ਸੀ, ਸਿਰਫ ਵਲੋਗ ਬਣਾਉਣ ਦੀ ਖਾਤਰ, ਇਹ ਤਾਂ ਨਹੀਂ ਕੋਈ ਕੰਮ ਕਰਾਉਣ ਮੇਰੇ ਨਾਲ ਜਾਂਦੀ ਸੀ, ਕੰਮ ਤਾਂ ਮੈਂ ਖੁਦ ਕਰਦਾ ਸੀ ਅਤੇ ਪੱਠੇ ਮੈਂ ਖੁਦ ਵੱਢਦਾ ਸੀ ਜੁੱਦੇ ਹੋਣ ਦੀ ਵਜ੍ਹਾ, ਕਿਉਂਕਿ ਪਹਿਲਾਂ ਅੱਬੂ ਜੀ ਜ਼ਿਆਦਾਤਰ ਵੱਢਦੇ ਸੀ ਪੱਠੇ, ਮੈਂ ਸਿਰਫ ਢੋਲਾ ਢੋਲਾ ਹੁੰਦਾ ਸੀ ਅਤੇ ਜਦੋਂ ਵੱਖਰੇ ਹੋ ਗਏ ਜ਼ਹਿਰ ਸੀ ਗੱਲ ਆ, ਫਿਰ ਅੱਬੂ ਜੀ ਉਹਨਾਂ ਨੇ ਆਪਣੇ ਮਾਲ ਮਨੀ ਦਾ ਕਰਨਾ ਸੀ, ਉਹਨਾਂ ਨੇ ਮੇਰੇ ਮਾਲ ਦਾ ਠੇਕਾ ਤਾਂ ਨਹੀਂ ਚੱਕਿਆ ਹੋਇਆ ਸੀ ਨਾ, ਅਤੇ ਦੁੱਧ ਵਗੈਰਾ ਜਿਹੜਾ ਸੀ ਉਹ ਕਿਲੋ ਵਿਚਾਰੇ ਸ਼ਾਮ ਲਹਿਰਾ ਲੈਂਦੇ ਸੀ, ਜਾਂ ਕਿਲੋ ਸਵੇਰ ਨੂੰ ਜ਼ਰੂਰਤ ਹੋਵੇ ਨਹੀਂ ਤਾਂ ਉਹ ਵੀ ਨਹੀਂ ਲੈਂਦੇ ਸੀ, ਜਾਂ ਅਸੀਂ ਦੁੱਧ ਹੀ ਬਾਈ ਨੂੰ ਸੇਲ ਕਰਨਾ ਆਉਂਦਾ ਸੀ, ਜਾਂ ਫਿਰ ਘਰ ਮੈਂ ਵੀ ਵਾਸਤੇ ਦਸ ਕਿਲੋ ਪੀਵੇ, 2 ਕਿਲੋ ਪੀਵੇ, ਜਿੰਨਾ ਵੀ ਪੀਵੇ, ਮਾਸ਼ਾਅੱਲਾ ਘਰ ਦੁੱਧ ਬਥੇਰਾ ਹੁੰਦਾ ਸੀ। ਉਸ ਦੇ ਨਾਲ ਮੈਂ ਵਿਸ਼ ਨੇ ਰਿੜਕਣਾ ਦਹੀਂ, ਮੈਂ ਵਿਸ਼ ਨੇ ਇਸਤੇਮਾਲ ਕਰਨਾ, ਮੈਂ ਵਿਸ਼ ਦਹੀਆਂ ਤਾਂ ਨਹੀਂ ਪੀਂਦੀ ਹੈਗੀ, ਜਿਹੜੀ ਸੱਚ ਗੱਲ ਫਿਰ ਝੂਠ ਨਹੀਂ ਬੋਲਣਾ ਚਾਹੀਦਾ ਹੈਗਾ, ਮੱਖਣ ਖਾਏ, ਦੇਸੀ ਘੀ ਖਾਏ, ਜੋ ਮਰਜ਼ੀ ਦੁੱਧ ਪੀਵੇ, ਕੜਿਆ ਹੋਇਆ ਪੀਵੇ, ਕੱਚਾ ਪੀਵੇ, ਜਿਸ ਤਰ੍ਹਾਂ ਮਰਜ਼ੀ ਪੀਵੇ, ਮੈਂ ਵਿਸ਼ ਨੂੰ ਕੋਈ ਨਾ ਮਸਲਾ ਸੀ ਨਾ ਮਸਿਆ ਸੀ। ਘੀ ਜਿਹੜਾ ਸੀ ਮੈਂ ਵਿਸ਼ ਗਰਮ ਕਰਕੇ ਆਪਣਾ ਸੰਭਾਲ ਦਿੱਤੀ ਸੀ, ਘੀ ਚਾਹੇ ਆਪਣਾ ਕੁਛ ਮੈਂ ਵਿਸ਼ ਨੇ ਵੇਚੇ ਸੀ, ਪੈਸੇ ਮੈਂ ਵਿਸ਼ ਕੋਈ ਆ, ਅਤੇ ਉਸ ਦੇ ਨਾਲ ਕੁਛ ਆਪਣੀ ਗਾਇ ਮਾਨ ਦਿੱਤਾ ਸੀ ਅਸੀਂ, ਅਤੇ ਉਸ ਦੇ ਨਾਲ ਹੁਣ ਬਾਜੀ ਹਮੇਰਾ ਨੇ ਗੱਲ ਕੀਤੀ ਕਿ ਇਸ ਹਾਲ 'ਚ ਕੰਮ ਕੌਣ ਕਰਦਾ ਆ, ਕਿ ਬਹੁਤ ਬਹੁਤ ਖਰੀਆਂ ਗੱਲਾਂ ਸੁਣਾਈਆਂ ਪਈ। ਮੈਂ ਵਿਸ਼ ਨੂੰ ਕਦੇ ਕੋਈ ਕੰਮ ਨਹੀਂ ਕਿਹਾ ਸੀ, ਨਾ ਮੈਂ ਹੁਣ ਕਹਿੰਦਾ ਪਹਿਲਾਂ ਵੀ, ਮੈਂ ਪਹਿਲੀ ਗੱਲ ਦੱਸਦਾ ਸੀ ਕੱਲ੍ਹ ਵਾਲੀ ਵੀਡੀਓ 'ਚ ਮੈਂ ਦੱਸਿਆ ਸੀ ਕਿ ਜਦੋਂ ਸਾਡਾ ਰਿਸ਼ਤਾ ਹੋਇਆ ਸੀ ਉਦੋਂ ਬਾਜੀ ਹਮੇਰਾ ਔਰ ਬਾਈ ਅਲੀ ਨੇ ਮੈਨੂੰ ਗੱਲਾਂ ਕਹੀਆਂ ਸੀ, ਅਤੇ ਸਾਡੇ ਘਰ 'ਚ ਅੰਮੀ ਅੱਬੂ ਜੀ ਨੇ ਵੀ ਇਸ ਗੱਲ ਦਾ ਪਤਾ ਆ, ਬਾਈ ਫਿਆਜ਼ ਨੂੰ ਪਤਾ, ਬਾਈ ਜਵੇਦ ਨੂੰ ਪਤਾ, ਬਾਜ਼ੀਆਂ ਸਭੀ ਨੂੰ ਪਤਾ ਆ, ਅਤੇ ਦੇਖਣ ਵਾਲੇ ਬਹਿਣ ਬਾਈ ਜੇ ਕੋਈ ਮਰਜ਼ੀ ਪੁੱਛ ਲੈਣ, ਇਹ ਗੱਲ ਬਾਈ ਅਲੀ ਔਰ ਬਾਜੀ ਹਮੇਰਾ ਦੋਨਾਂ ਨੇ ਮੈਨੂੰ ਵਾਰ ਵਾਰ ਕਹੀ ਸੀ ਕਿ ਮੈਂ ਵੀ ਸਾਰੇ ਕੰਮ ਕਰਦੀ ਹੈ, ਅਤੇ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਇਹਦੀ ਸੋਚ ਕੁਛ ਐਸੀ ਕਿ ਮੈਂ ਅਸੀਂ ਲੜਕੀ ਨਾਲ ਸ਼ਾਦੀ ਕਰਵਾਉਣਾ ਚਾਹੁੰਦਾ ਹੈ, ਕੁਛ ਲੋਕ ਇਹ ਕੰਮ ਕਰਨਾ ਕੰਮ ਪਸੰਦ ਕਰਦੇ, ਕੁਛ ਨਹੀਂ ਕਰ ਸਕਦੇ, ਕਿਉਂਕਿ ਚੜ੍ਹ ਜ਼ਿੰਮੇਦਾਰ ਲੋਕ ਹਾਂ, ਸਾਡੇ ਇਲਾਕੇ 'ਚ ਹੋਰ ਕੋਈ ਨਾ ਤਾਂ ਬਿਜ਼ਨਸ ਨਾ ਕੋਈ ਕੰਮ ਕਰ ਰਿਹਾ, ਕਿ ਇਹੀ ਇੱਕ ਮਾਲ ਮਨੀ ਦਾ ਆਪਣਾ ਸਾਹਮੋ ਵੇਚੋ, ਆਪਣਾ ਸੋਹਣਾ ਰੁਜ਼ਗਾਰ ਤੁਰਿਆ ਰਹਿੰਦਾ ਆ। ਹੁਣ ਮਾਸ਼ਾਅੱਲਾ ਮੈਂ ਚੰਗੇ ਭਲੇ ਜਨਮ ਰੱਖੇ ਆ, ਅਤੇ ਮਾਸ਼ਾਅੱਲਾ ਅੱਲਾ ਪਾਕ ਦੀ ਖੈਰ, ਅਤੇ ਬਾਜੀ ਹਮੇਰਾ ਹੁਣ ਕਹਿ ਰਹੀ ਕਿ ਬਾਈ ਜਵੇਦ ਨੇ ਮੈਨੂੰ ਬੇਟੀ ਨਹੀਂ ਦਿੱਤੀ, ਬਾਈ ਜਵੇਦ ਜਾ ਨੇ ਬਾਜੀ ਹਮੇਰਾ ਜਾ ਨੇ, ਕਿਉਂਕਿ ਕਿਸੇ ਨੇ ਬੇਟੀ ਦੇਣਾ ਆਸਾਨ ਕੰਮ ਨਹੀਂ, ਸਾਰੇ ਭੈਣ ਭਾਈ ਵੀ ਜਾਣਦੇ ਆ ਬੱਚਾ ਦੇਣਾ ਬਹੁਤ ਮੁਸ਼ਕਲ ਆ ਮਾਂ ਬਾਪ ਵਾਸਤੇ, ਅਤੇ ਅਗਰ ਉਹ ਨਹੀਂ ਦੇਣਾ ਚਾਹੁੰਦੇ ਛੋਟੇ ਛੋਟੇ ਭੈਣਾਂ ਭਾਈ ਉਹ ਨਹੀਂ ਦੇਣ ਦਿੰਦੇ ਹੈਗੇ, ਅਤੇ ਉਹ ਕੀ ਕਰਨ, ਬਾਈ ਜਵੇਦ ਹੁਣ ਵੀ ਮਜਬੂਰ ਹੈ। ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਬੱਚੀ ਇਹਦੀ ਸਾਡੀ ਨੰਨੀ ਪਰੀ ਹੈ ਅਸੀਂ ਬਾਜੀ ਬਣਾ ਦਈਏ, ਕਿਉਂਕਿ ਮੈਂ ਉਸਨੂੰ ਬਹੁਤ ਪਿਆਰ ਕਰਦਾ ਹਾਂ। ਤੁਸੀਂ ਅੱਗੇ ਅੰਮੀ ਜੀ ਦੀ ਸ਼ਾਇਦ ਵਲੋਗ 'ਚ ਦੇਖ ਸਕਦੇ ਹੋਗੇ ਕਿ ਹੁਣ ਵੀ ਤਕਰੀਬਨ ਘੰਟਾ ਕੁ ਪਹਿਲਾਂ ਨਾਨੀ ਪਰੀ ਮੇਰੇ ਕੋਲ ਸੀ, ਮੈਂ ਸੁਬਹ ਉੱਠਦੇ ਸਾਰੀ ਉਹਦੇ ਕੋਲ ਜਾਣਾ ਹੁੰਦਾ ਹੈ, ਦੁਪਹਿਰ ਸ਼ਾਮ ਜਦੋਂ ਮੇਰਾ ਟਾਈਮ ਹੋਵੇ ਮੈਂ ਉਸਨੂੰ ਉਠਾਉਣਾ ਹੁੰਦਾ, ਉਸਨੂੰ ਪਿਆਰ ਕਰਨਾ ਹੁੰਦਾ, ਬਿਟੀਆ ਰਾਲੀ ਨੂੰ ਚਾਰ ਉਸ ਨਾਲ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ, ਉਸਨੂੰ ਖਿਲਾ ਕੇ, ਅਤੇ ਮੈਨੂੰ ਦਿਲ ਨੂੰ ਖੁਸ਼ੀ ਮਿਲਦੀ, ਮੈਨੂੰ ਸਕੂਨ ਮਿਲਦਾ ਧੀ ਰਾਲੀ ਨੂੰ ਜਦੋਂ ਉਸ ਨੂੰ ਮੈਂ ਨੂੰ, ਕਿਉਂਕਿ ਬੱਚੇ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ, ਅਤੇ ਇਸ ਲਈ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਅਸੀਂ ਬੱਚੀ ਬਾਜੀ ਹਮੇਰਾ ਆਉਂਦੀ ਹੈ, ਕਿਉਂਕਿ ਸਾਡਾ ਖੂਨ ਹੈ ਸਾਡੀ ਬੱਚੀ, ਅਸੀਂ ਉਹਨੂੰ ਆਪਣੇ ਕੋਲ ਰੱਖਣਾ, ਅਸੀਂ ਆਪਣੇ ਖੂਨ ਆਪਣੇ ਤੋਂ ਜਿੱਦਾਂ ਕਿਉਂ ਕਰੀਏ, ਅਸੀਂ ਬਿਲਕੁਲ ਬੱਚੀ ਨਹੀਂ ਦੇਣਾ ਚਾਹੁੰਦੇ ਹੈਗੇ। ਵੇਜਵੇ ਤੋਂ ਹਟ ਕੇ ਅਗਰ ਫੈਸਲਾ ਤਾਂ ਬਾਈ ਜਿਹਦਰ ਬਾਈ ਵੀ ਅਸੀਂ ਨਹੀਂ ਕਰਨਾ ਨਾ, ਅਤੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਦੇਣ ਬੱਚਾ ਬਾਜੀ ਹਮੇਰਾ ਨੂੰ, ਕਿਉਂਕਿ ਸਾਡੀ ਧੀ ਰਾਣੀ ਸਾਡੇ ਕੋਲ, ਮੈਂ ਇਹੀ ਚਾਹੁੰਦਾ ਹਾਂ। ਉਸ ਤੋਂ ਬਾਅਦ ਕੁਛ ਮਹਿਵਿਸ਼ ਨੇ ਗੱਲਾਂ ਕੀਤੀਆਂ, ਕੁਛ ਇਤਨੇ ਇਤਨੇ ਬੜੇ ਝੂਠ ਬੋਲਦੇ, ਅਤੇ ਮੈਨੂੰ ਮਹਿਵਿਸ਼ ਇਹ ਯਕੀਨ ਨਹੀਂ ਸੀ, ਮਹਿਵਿਸ਼ ਅੱਛੀ ਤਰ੍ਹਾਂ ਪਤਾ ਕਿ ਮੈਨੂੰ ਬੱਚਿਆਂ ਨੂੰ ਕਿਤਨਾ ਪਿਆਰ ਹੈ। ਮਹਿਵਿਸ਼ ਨੂੰ ਇਹ ਵੀ ਕਿਹਾ ਸੀ, ਮੈਂ ਦੱਸਿਆ ਸੀ ਕਿ ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਮੇਰੀ ਹੋਣੀ ਬੇਟੀਆਂ ਰਾਣੀ ਹਮੇਰਾ ਹੁੰਦੇ ਹਨ, ਅਤੇ ਉਸ ਦੇ ਨਾਲ ਜਿਹੜੀਆਂ ਗੱਲਾਂ ਬਾਜੀ ਹਮੇਰਾ ਨੇ ਕੀਤੀਆਂ ਵੀਡੀਓ 'ਚ ਜਾਂ ਬਾਈ ਅਲੀ ਨੇ, ਉਹਨਾਂ ਨੇ ਕਰਨੀਆਂ ਚਾਹੀਦੀਆਂ, ਕਿਉਂਕਿ ਉਹਨਾਂ ਨੂੰ ਸੱਚ ਪਤਾ ਆ, ਅਤੇ ਚਲੋ ਉਹਨਾਂ ਨੇ ਇਤਨਾ ਕੁ ਅਹਿਸਾਸ ਹੈਗਾ ਕਿ ਮੈਂ ਮਹਿਵਿਸ਼ ਦੀ ਕੇਅਰ ਕਰਦਾ ਸੀ, ਲੇਕਿਨ ਉਮੀਦ ਤਾਂ ਮੈਨੂੰ ਉਹਨਾਂ ਦੀ ਇਹ ਵੀ ਕੋਈ ਜਿਹਦੇ ਨਾਲ ਗੱਲਾਂ ਕਰਦੇ ਪਏ ਹਮੇਰਾ ਅਤੇ ਮਹਿਵਿਸ਼, ਕਿ ਉਹ ਸਾਡੇ ਨਾਲ ਗੱਲ ਕਰੇ, ਉਹ ਚਾਚੂ ਜੀ ਔਰ ਅੰਤ ਤੱਕ ਤੋਂ ਪਹੁੰਚਦਾ ਆਇਆ ਸੀ। ਐਸੀ ਗੱਲ ਵੀ ਜਦੋਂ ਉਹਨਾਂ ਦੀ ਬੇਟੀ ਆ, ਅਤੇ ਹਰ ਮਾਂ ਬਾਪ ਹੀ ਆਪਣੀ ਬੇਟੀ ਨੂੰ ਸਮਝਾਉਂਦਾ ਆ, ਅਤੇ ਦੂਸਰੇ ਤਾਂ ਕੋਈ ਨਹੀਂ ਸਮਝਾਉਂਦੇ ਹੁੰਦੇ ਨਾ, ਹੋਰ ਕਿਹਨੇ ਸਮਝਾਉਣਾ ਉਸ ਤੋਂ ਹੱਲ ਹਟ ਕੇ, ਅਤੇ ਅਸਮਾਨ ਹੁਣ ਉਹਦੀ ਛੋਟਾ ਤਾਂ ਨਹੀਂ, ਬੱਚਾ ਤਾਂ ਨਹੀਂ ਹੈਗਾ, ਉਹ ਵੀ ਬੜਾ ਹੋ ਗਿਆ ਆ, ਹਰ ਬੇ ਚਾਹੁੰਦਾ ਹੈ ਕਿ ਉਸਦੀ ਭੈਣ ਉਹਦੇ ਆਪਣੇ ਘਰ ਰਹੇ, ਖੁਸ਼ ਰਹੇ। ਉਹ ਜ਼ਹਿਰ ਸਾ ਬਾਈ ਮੈਂ ਦੇਖਿਆ ਇੱਕ ਅਲੱਗ ਸੀ, ਅਲੱਗ ਹੀ ਬਾਈ ਦੇਖਿਆ ਜਿਹੜਾ ਖੁਦ ਭੈਣ ਦੇ ਘਰ ਆਇਆ ਕਿ ਆਪਣੀ ਭੈਣ ਨੂੰ ਲੜਾਈ ਪੜਾਉਣੇ ਨਾ ਕਰਾ ਕੇ ਉਸਨੂੰ ਆਪਣੇ ਨਾਲ ਵਾਪਸੀ ਲੈ ਗਿਆ ਸੀ। ਮੈਂ ਤਾਂ ਉਸਨੂੰ ਇਤਨੇ ਪਿਆਰ ਨਾਲ ਸਮਝਾ ਕੇ ਗਿਆ ਸੀ, ਬਈ ਸਮਾਨ ਤੁਸੀਂ ਚਲੇ ਜਾਓ, ਅਗਰ ਤੁਸੀਂ ਜਾਣਾ ਘਰ ਰਹਿਣਾ ਤੁਹਾਡਾ ਆਪਣਾ ਘਰ, ਜਿਹੜੀ ਤੁਸੀਂ ਖਾਣੇ ਪੀਣੇ ਦੱਸੋ, ਤੁਹਾਡਾ ਬਈ ਤੁਹਾਡੇ ਪਾਸ ਲੈ ਕੇ ਆਏਗਾ, ਮੈਂ ਚੱਲਾਂ ਸਰ। ਅਗਰ ਤੁਸੀਂ ਕੋਥੋਂ ਸਤਾਪ ਅਤੇ ਸਤਾਪ, ਇੱਕ ਤਾਂ ਮੇਰਾ ਗਲਾ ਖਰਾਬ ਹੈ, ਅਸੀਂ ਵੀ ਅੱਗੇ ਮੈਂ ਦੋਈ ਖਾ ਕੇ ਹਟਿਆ। ਮੈਂ ਉਸਨੂੰ ਕਿਹਾ ਸੀ ਅਗਰ ਤੁਸੀਂ ਬਾਜ਼ਾਰ ਕੋਥੋਂ ਬਾਜ਼ਾਰ ਛੋੜ ਦਿੰਦਾ ਹੈ, ਅਗਰ ਤੁਸੀਂ ਕੋਥੋਂ ਇੱਥੋਂ ਸਟਾਪ ਚੜ੍ਹਾ ਦਿੰਦਾ ਹੈ, ਜੈਸਾ ਤੁਸੀਂ ਮੁਨਾਸਬ ਸਮਝਾਉਣੀ, ਕਿਹਾ ਕਿ ਅਸੀਂ ਖੁਦ ਚਲੇ ਜਾਵਾਂਗੇ। ਮੈਂ ਕਿਹਾ ਚਲੋ ਠੀਕ ਹੈ, ਸਭ ਤੋਂ ਬੈਸਟ, ਅਗਰ ਤੁਸੀਂ ਖੁਦ ਜਾਣਾ ਚਾਹੋ ਤਾਂ
ਮੈਂ ਵਿਸ਼ਮਨ ਕਹਿ ਰਹੀ ਇਤਨੀ ਗੱਲਾਂ ਬਾਤਾਂ ਕੰਮ ਕਾਰ ਇਹਨਾਂ ਦਿਨਾਂ 'ਚ ਜਦੋਂ ਨੇ ਅੱਲਾਹ ਪਾਕ ਨੇ ਸਾਨੂੰ ਖੁਸ਼ੀ ਦਿੱਤੀ ਆ, ਮੈਂ ਵਿਸ਼ ਨੂੰ ਕੋਈ ਕੰਮ ਕਾਰ ਨਹੀਂ ਕਰਨਾ। ਸਾਡੇ ਲੋਕ ਸੀਗੇ, ਤੁਸੀਂ ਮੇਰੇ 'ਚ ਦੇਖ ਸਕਦੇ, ਮੈਂ ਵਿਸ਼ 'ਤੇ ਵੀ ਇੱਕ ਨਾਲ ਭੈਣ ਭਾਈ ਦੇਖ ਰਹੇ ਆ ਕਿ ਮੈਂ ਵਿਸ਼ ਕੰਮ ਨਹੀਂ ਕਰਨਾ ਸੀ। ਉਹਨੂੰ ਉਹ ਕਹਿ ਰਹੇ ਕਿ ਦੇਖਣ ਵਾਲੇ ਭੈਣ ਭਾਈ ਉਹ ਆਸਨ ਬਹੁਤ ਮਾਸੂਮ ਸਮਝਦੇ ਆ। ਸਿਹਤ ਸੀ ਗੱਲ ਬਈ, ਜੜ ਜ਼ਿਮੀਂਦਾਰ ਆ, ਮਾੜਾ ਜਿਹਾ ਬੰਦਾ, ਮੈਂ ਹੈਗਾ ਹੀ ਮਾਸੂਮ। ਦੇਖਣ ਵਾਲੇ ਭੈਣ ਭਾਈ ਮੈਨੂੰ ਕੀ ਸਮਝਣਾ, ਮੈਂ ਖੁਦ ਹੀ ਮਾਸੂਮ ਹਾਂ, ਭੈਣ ਭਾਈ ਨੂੰ ਪਤਾ ਹੀ ਆ। ਅਤੇ ਭੈਣ ਭਾਈ ਇਹ ਵੀ ਜਾਣਦੇ ਆ ਕਿ ਬਾਜੀ ਹਮਾਰਾ ਕਿਤਨੀ ਤੇਜ਼ ਆ, ਆਪਣੇ 'ਤੇ ਗੱਲ ਆਉਣ ਨਹੀਂ ਦਿੰਦੀ ਹੈਗੀ ਨਾ ਉਹ। ਅਤੇ ਮੈਂ ਵਿੱਚ ਉਸ ਤੋਂ ਬਾਅਦ ਕਿ ਉਹ ਵੀ ਆਪਣੇ 'ਤੇ ਗੱਲ ਨਹੀਂ ਆਉਣ ਦਿੰਦੀ। ਅਤੇ ਬਈ ਅਲੀ ਉਹ ਸਾਰਿਆਂ ਦਾ ਸਿਰਾ ਆ, ਉਹ ਜ਼ਹਿਰ ਸੀ ਗੱਲ ਆਪਣੀ ਜਾਨ ਛੁਡਾਉਣ ਵਾਸਤੇ ਗੱਲਾਂ ਵੀਡੀਓ 'ਚ ਕਰੀ ਵੀ ਜਾ ਰਹੇ, ਜਿਹੜੀ ਹੁਣ ਚੜ੍ਹੀ ਆ, ਅਤੇ ਵਿੱਚ ਇਹ ਕਰੇ ਮੈਂ ਤਾਂ ਸੈਡ 'ਤੇ ਰਹਿਣਾ, ਮੈਂ ਤਾਂ ਇਹਨਾਂ ਗੱਲਾਂ 'ਚ ਆਉਣਾ ਨਹੀਂ ਹੈਗਾ। ਵੀ ਤੁਸੀਂ 40 ਤਾਂ ਵੀਡੀਓ 'ਚ ਗੱਲਾਂ ਕਰ ਲਈਆਂ, ਹੋਰ ਤੁਸੀਂ ਵੀਡੀਓ 'ਚ ਕਿਸ ਤਰ੍ਹਾਂ ਆਉਣਾ, ਮੈਨੂੰ ਇਹ ਸਮਝ ਨਹੀਂ ਲੱਗੀ ਬਈ ਅਲੀ ਦੀ ਵੀ। ਅਤੇ ਉਹ ਕਹਿੰਦੇ ਬਾਜੀ ਮੈਂ ਕਹਿ ਰਹੀ ਕਿ ਵਾਸ ਕਰ ਬਈ ਅਲੀ ਬੁੱਲਾ, ਅਤੇ ਜੀ ਫਿਰ ਸੈਡ ਤੋਂ ਜਿਹੜਾ ਜ਼ਹਿਰ ਸੀ ਗੱਲ, ਮੈਂ ਕਿਹੜਾ ਝੂਠ ਬੋਲਿਆ ਵੀ ਸੱਚ ਬਈ ਅਲੀ ਇਸ ਤਰ੍ਹਾਂ ਹੀ ਕਰਦਾ ਆ, ਕਿਹਾ ਪਹਿਲਾਂ ਕੁਛ ਆ ਕੀਤਾ ਮੇਰੇ ਨਾਲ ਕੁਛ ਆ, ਅਤੇ ਹੁਣ ਜ਼ਹਿਰ ਜੀ ਗੱਲ ਆ, ਉਹਨਾਂ ਨੇ ਉਲਟਾ ਮੇਰਾ ਸਾਥ ਦੇਣ ਜੇ ਆਪਣੀ ਗਲਤੀ ਤਸਲੀਮ ਕਰਨ ਦੀ ਜੇ ਉਲਟਾ ਮੈਨੂੰ ਕਹਿ ਰਿਹਾ ਖਬਰਦਾਰ ਕਿ ਆਵਾਸ ਮੈਂ ਵੀ ਖਿਲਾਫ ਗੱਲ ਨਾ ਕਰੇ ਬਈ, ਇਹ ਕੋਈ ਗੱਲ ਕਰਨੇ ਦੀ ਆ। ਇਸ ਤਰ੍ਹਾਂ ਮੈਨੂੰ ਉਮੀਦ ਤਾਂ ਨਹੀਂ ਸੀ ਬਈ, ਤੁਹਾਡੇ ਵਾਸਤੇ ਇਹੀ ਬਿਹਤਰ ਹੈ ਕਿ ਤੁਸੀਂ ਆਪਣੀ ਗਲਤੀ ਤਸਲੀਮ ਕਰੋ, ਅਤੇ ਮੈਂ ਤੋਂ ਮਾਫ਼ੀ ਮੰਗ ਲਿਆ, ਮੈਂ ਗੱਲ ਨੂੰ ਖਤਮ ਕਰ ਦਾਂਗਾ। ਅਤੇ ਨਾਲ ਹੁਣ ਬਾਜੀ ਮਹਿਰਾ ਮੈਂ ਤੋਂ ਮਾਫ਼ੀ ਮੰਗੀ, ਕਿਉਂਕਿ ਉਹ ਵੀ ਮੇਰਾ ਦਿਲ ਦਿਖਾ ਰਹੀ ਆ, ਉਹਨਾਂ ਤੋਂ ਮੈਨੂੰ ਬਿਲਕੁਲ ਇਹ ਉਮੀਦ ਨਹੀਂ ਸੀ। ਕਿਉਂਕਿ ਜਦੋਂ ਬਾਜੀ ਮਹਿਰਾ ਬਿਮਾਰ ਸੀ, ਅੱਲਾ ਨੇ ਕਰੇ ਕੋਈ ਬਿਮਾਰ ਹੋਵੇ, ਸਾਡੀ ਭੈਣ ਬਈ ਸਾਡੀ ਭੈਣ ਆ, ਭੈਣ ਹੀ ਰਹਿਣੀ ਆ, ਅਤੇ ਦੇਖਣ ਲਈ ਭੈਣ ਬਈ ਸਾਰੇ ਜਾਣਦੇ ਆ ਕਿ ਮੈਂ ਉਹਨਾਂ ਦੇ ਘਰ ਜਾ ਕੇ ਆਪਣੀ ਸ਼ਾਦੀ ਤੋਂ ਪਹਿਲਾਂ ਬਾਜੀ ਮਹਿਰਾ ਉਹਨਾਂ ਦੀ ਜਦੋਂ ਬਿਮਾਰ ਸੀ, ਇਹਨਾਂ ਦੇ ਮੈਂ ਖੁਦ ਬਰਤਨ ਧੋਂਦਾ ਰਿਹਾ, ਸਾਰੇ ਕੰਮ ਕਾਰ ਮੈਂ ਖੁਦ ਕਰਦਾ ਰਿਹਾ ਸੀ ਉਦੋਂ। ਅਤੇ ਕਮ ਸੇ ਕਮ ਇਹਨਾਂ ਨੂੰ ਉਹ ਅਹਿਸਾਸ ਕਰਨਾ ਚਾਹੀਦਾ ਸੀ ਕਿ ਵਾਸ ਮੈਂ ਸਾਡਾ ਇਤਨਾ ਕੀਤਾ ਆ ਕਿ ਅੱਜ ਮੈਂ ਉਹਨਾਂ ਦੇ ਖਿਲਾਫ ਹੋਈ ਹੋਈ ਹਾਂ। ਇੱਕ ਮੈਂ ਹੱਕ ਸੱਚ ਦੀ ਗੱਲ ਨਹੀਂ ਕਰ ਸਕਦੀ, ਚਲੋ ਬਈ ਅਲੀ ਦੀ ਮੈਂ ਭਤੀਜੀ ਕਰਕੇ, ਅਤੇ ਮੈਂ ਇਹ ਤਾਂ ਨਹੀਂ ਮੈਂ ਆਵਾਸ ਦੇ ਖਿਲਾਫ ਉਹਨਾਂ ਨੂੰ, ਅਗਰ ਉਹਨਾਂ ਨੇ ਸਾਨੂੰ ਬੇਟੀਆਂ ਨਹੀਂ ਦਿੱਤੀ ਤਾਂ ਮੈਂ ਨਾਲ ਜੀਵੇ ਦੇ ਨਾਲ ਆਵਾਸ ਨੂੰ ਵੀ ਖਿੱਚ ਰੱਖਾਂ, ਵੀ ਉਹ ਗੱਲ ਕਰਨੇ ਦੀ ਹੈ। ਮੈਨੂੰ ਤਾਂ ਲੱਗਦਾ ਮੈਂ ਵਿਸ਼ ਨਹੀਂ ਜਾ ਕੇ ਦੱਸਿਆ ਹੋਣਾ ਉੱਥੇ ਕਿ ਬਾਸ ਵੀ ਕਹਿ ਰਿਹਾ ਕਿ ਅਸੀਂ ਨੰਨੀ ਪਰੀ ਬਾਜੀ ਹਮਾਰਾ ਨਹੀਂ ਦੇਣੀ, ਅਸੀਂ ਆਪਣੀ ਬੇਟੀ ਰਾਨੀ ਦੂਰ ਨਹੀਂ ਕਰਨੀ ਆਪਣੇ ਤੋਂ। ਜਿੱਦਾਂ ਕਿ ਮੈਨੂੰ ਲੱਗਦਾ ਕਿ ਇੱਥੇ ਵੀ ਮੈਂ ਵਿਸ਼ ਜਦੋਂ ਹੁੰਦੀ ਬਾਜੀ ਮੇਰਾ ਨਾਲ ਗੱਲਾਂ ਬਾਤਾਂ ਕਰਦਾ, ਮੈਂ ਕਾਫ਼ੀ ਦਫ਼ਾ ਉਸਨੂੰ ਮਨ੍ਹਾ ਕੀਤਾ ਕਿ ਕਿਸੇ ਦੀ ਗੱਲ ਸੁਣ ਕੇ ਨਹੀਂ ਕਰੀ ਦੀ ਹੈਗੀ, ਇਹਨੂੰ ਥੋੜ੍ਹੀ ਆਦਤ ਹੈਗੀ ਆ, ਇੱਧਰੋਂ ਬੈਜੇ ਹੁੰਦੇ ਆ ਜਾਂ ਕਿਸੇ ਦੀ ਗੱਲਾਂ ਸੁਣ ਕੇ ਥੋੜ੍ਹੀ ਗੱਲ ਨੂੰ ਵਧਾ ਕੇ ਅੱਗੇ ਦੱਸਣੇ ਦੀ, ਇਹ ਹੈਗੀ ਥੋੜ੍ਹੀ ਆਦਤ ਤੋਂ ਮਜਬੂਰ। ਅਤੇ ਬਾਜੀ ਹਮਾਰਾ ਵੀ ਇਹਦੇ ਨਾਲ ਬਸ ਰਲੀ ਹੋਈ ਆ, ਮੈਨੂੰ ਇਹਨਾਂ ਤੋਂ ਇਹ ਉਮੀਦ ਨਹੀਂ ਸੀ ਦੇਖਣ ਵਾਲੇ ਭੈਣ ਬਈ। ਮੈਂ ਕਿਹਾ ਪਹਿਲੇ ਸਾਡੇ ਵਲੋਗ ਦੇ ਸੀ, ਹੁਣ ਵੀ ਦੇਖਦੇ ਸੀ ਉਹਨੇ, ਉਹ ਬਿਹਤਰ ਜਾਣਦੇ ਕਿ ਮੇਰੇ ਬਾਰੇ ਮੈਂ ਕਿਸ ਤਰ੍ਹਾਂ ਦਾ ਹੈਗਾ ਹਾਂ। ਅਤੇ ਬਾਜੀ ਹਮਾਰਾ ਤੁਹਾਡੇ ਤੋਂ ਮੈਨੂੰ ਬਿਲਕੁਲ ਇਹ ਉਮੀਦ ਨਹੀਂ ਸੀ, ਇਹਦੇ ਨਾਲ ਹੀ ਸਾਡੇ ਭੈਣ ਬਾਈ ਬਿਹਤਰ ਜਾਣਦੇ ਆ, ਹੋਪੀ ਹੱਕ ਸੱਚ ਦੀ ਗੱਲ ਕਰਨਗੇ, ਹੱਕ ਸੱਚ ਦਾ ਫੈਸਲਾ ਕਰਨਗੇ। ਅਤੇ ਹੁਣ ਮੈਂ ਆਪਣੇ ਭੈਣਾਂ ਭਰਾਵਾਂ ਤੋਂ ਇਜਾਜ਼ਤ ਚਾਹਾਂਗਾ, ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਅਤੇ ਆਪਣੇ ਆਵਾਸ ਵੀਰ ਨੂੰ ਦੁਆਵਾਂ ਯਾਦ ਰੱਖਿਓ, ਅਤੇ ਹੁਣ ਆਪਣੇ ਵੀਰ ਨੂੰ ਇਜਾਜ਼ਤ ਦਿਓ। ਅੱਲਾਹ ਹਾਫਿਜ਼, ਅੱਲਾ ਨਿਗਹਿਬਾਨ।